जड़ियां सियासत कर रही पार्टियां ने वो गिणवियां ने, जड़ियां हकों की गल कर रही ने वो जथेबंदियां उन्ने जिले नहीं जिन्ने जथेबंदियां ने। 31 जथेबंदियां 979 जो मोर्चे शुरू हुए थे, चलो एक दो पासे हो गए, 29 जथेबंदियां ने एक आपका मंच इकट्ठा किया, उस तो बाद मंच आए शंभू मोर्चा, उन्होंने तो निकल के एक अलग मोर्चा बनया। ये बड़ी मंदभागी घटना पंजाब दे लई आ भी आप एक मंच ते इकट्ठे तक नहीं गए। जिहड़ी सब तो वड्डी त्रासदी होई है साडी, सियासतदान इकट्ठे ने, हर बंदा इल्जाम लांदा अकाली इकट्ठे आ कांग्रेस इकट्ठे आ विचों एक आ, पर इकट्ठे कौन करदा? वह तो साडे चों निकले ना, फिर आपां नूं ब्लेम क्यों करदे आ? जे असीं खुद मुख्तियार दीआं गल्लां करदे आ तां सानूं वी इक खुद मुख्तियार चुनना पऊगा जिहड़ा सानूं लीड करे। सिर्फ इल्जाम ना लाओ किसी ते, उन्हां नूं मैं माड़ा कहन लग्या भी शायद ग्रेज करना चाहिए आपां नूं, क्योंकि वह तो आपका काम बड़ी बखूबी नाल निभा रहे आ, जो उन्हां नूं चाहिए लै रहे आ। साडियां जमीनां बर्बाद होण दे किनारे ते आ, जवानी असीं गवा चुके हाँ, धर्म साडा पत्रे साडे खिंड के गलियां च आ गया। ऐदू वड्डी त्रासदी साडे लई की होगी, माड़ा मंदभागी घटनावां साडे लई की होणगियां कि असी अपनी होण दी लड़ाई लड़ रहे हाँ? कित्थे असी चंद ते जाण दीआं गल्लां करनियां सी, अमेरिका नाल फाइट करनी सी असी अगे वधण दी, पर असी उत्थे ही रल के रह गए भी हाँ वो चाहुंदे भी एक झंडा एक डंडा एक राष्ट्र बनाउणा, भी एडे निग्रह लीडर साडे चों निकले, हर पार्टी पिंड चों निकली आ, पर उन्होंने एंड नूं पिंड ही खा ले, साडी नौजवानी खा ली, साडी धरती खा ली, साडा धर्म तक खा लिया। असी बर्बादी दे कंडे ते आ, पर फिर भी असी एक नहीं गए हुए। अज सानू सब नूं ऐ लग्या भी असी लुट्टे जावांगे पट्टे जावांगे, सिर्फ साडी मजबूरी बनी आ कट्ठे हो के बैठना। उहदे विच वी की हुंदा, बहुत सारे सियासती लाहा लैण दे लई जिहड़े उहनां दे चमचे रखे आ वो फिर इन्हां नूं अलग करन दी कोशिश कर रहे आ, मोर्चां च वड़ के जथेबंदियां च वड़ के किसी नूं बदनाम करके। तो जे असी खुद मुख्तियारियां लैणियां तां सानू इन्हां तों ग्रेज करना पऊगा, हर हालत करना पऊगा, कल्ले भेस ना देखो भी हाँ ये वधिया हैगा ये हैगा, उन्हां नूं अंदरों पढ़ो भी उन्हां दी सोच की आ, उन्हां दी थिंकिंग की आ, क्योंकि सोच नहीं कदे भी बदलती। थोड़ा भेस कोई भी होवे, जे पंजाब अज बीजेपी नूं माड़ा कहिंदा तां मैं मन्नदा भी बीजेपी दे विच वी कोई 10% लोक तां चंगे होणगे, पर उन्होंने आप माड़ा क्योंकि वो आपके लिए सोचते हैं, शायद आप सोचते हैं उन्होंने गलत लगते हैं, वो आपके लिए सोचते हैं, पर कमियां तो साढ़े जा कितना कितने, साढ़े 47 वेले की गलती असी अज भोग रहे हैं, फिर 84 वेले साढ़े नाल कान होया, साढ़े ही गुरु धामां ते अटैक होया, उस तो बाद की हुंदा ठेके ते जांदी है राजनीति। एक सिंगल बंदा आउंदा उहनूं कॉन्ट्रैक्ट दिता जांदा भी तूं सानूं सरकार बना के देनी आ, दिमाग पढ़ता रीड करता भी उन्होंने लोगों को चाहिए की आ, उन्होंने कुछ नहीं किया, उन्होंने एक बंदे को ठेके दे दिती है। कांग्रेस ने इस बार जो आदि पार्टी होंच लियांदी है, नौजवानों फोन चल जाता, दूजा आउटडोर फंड दे के जो असं बटन नप्पण जाने साढ़े कितने कितने माइंड के चीज़ा सैट हो जाएगा, क्योंकि जी रजिस्ट्रेशन कराई है स्मार्टफोन की, उन्होंने को अपडेटा जाए कि एक्टिव आ कितने की करते हैं। ये बहुत ही मतलब मंदभागियां घटनावां साडे लई आ। एक कमाल के MLA जितया, पंजाब की एड्डी कि मंदभागी घटना कि वह MLA जितया जिन्हों कोई जनानी छेड़न के चक्कर दे विच मूँह काला करके पिंडी तुरै गया सीगा, वह MLA जित के पंजाब की विधानसभा च बैठा। एडू घटिया लोग असी की हो सकते हैं? सरकारां नहीं माड़ियां, लोग माड़े आ, मैं ये कहना आपां माड़े हाँ, अपने च कमियां। असी उन्होंने सवाल पूछना बंद करता, उन्होंने तो डरन लग पे, हालांकि उन्होंने साढ़े तो डरना चाहिए, उन्होंने साड़ी लोड़ है, सानू उन्हें लोड़ नहीं। जो आते उन्होंने पालशा ना मारो, उन्होंने सीधे होवो जे कुछ लैना था। हुण कैप्टन बैठा गुरु ग्रंथ साहब की सहुं खा के बंदा मुकर गया शरिया, और बड़िया सोहनिया सत्तां किसी ने गाइया भी कहिंदा सीगा खा के बाणी दियां सहुं जनानियां दे विच उह कान हो गया उन्हां दा, जनानियां वड़ गए, लोग महाराज कहिंदे इन्हां पंजाब की जवानी कुछ नशियां ने कहिंदे खा ली, जिन्हां ने कुछ करके दिखाउणा सी
ਉਹ ਜਹਾਜ਼ਾਂ ਦੇ ਚੜ੍ਹ ਕੇ ਚਲੀ ਗਈ, ਸਾਡੇ ਪੱਲੇ ਰਹਿ ਕੀ ਗਿਆ? ਹੋਰ 10 ਸਾਲਾਂ ਨੂੰ ਸਾਡੇ ਕੋਲ ਹੱਕ ਮੰਗਣ ਵਾਲਾ ਬੰਦਾ ਨਹੀਂ ਰਹਿਣਾਗਾ। ਇਹ ਸ਼ਰਿਆਂ ਆਉਣਗੇ ਵੀ ਆਹ ਲੈ ਕੇ ਚੱਲਿਆ, ਤੁਹਾਡੀ ਹਿੰਮਤ ਨਹੀਂ, ਤੁਸੀਂ ਪੁੱਛ ਲਓ ਵੀ ਕਿਉਂ ਲੈ ਕੇ ਚੱਲੇ ਆ। ਇਹ ਬੜੀਆਂ ਡੂੰਘੀਆਂ ਤੇ ਸੋਚਣ ਵਾਲੀਆਂ ਗੱਲਾਂ ਨੇ। ਜੇ ਹੁਣ ਵੀ ਨਾ ਸੰਭਲੇ, ਹੁਣ ਵੀ ਜੇ ਸੈਲਫਿਸ਼ ਹੋ ਕੇ ਆਪਦੇ ਘਰੇ ਬੈਠੇ ਰਹੇ ਤਾਂ ਸ਼ਾਇਦ ਪਛਤਾਵਾਂਗੇ, ਕਦੇ ਮਿਟ ਜੂਗਾ ਪੰਜਾਬ ਵੀ ਕੋਈ ਪੰਜਾਬ ਹੁੰਦਾ ਸੀ। ਨਕਸ਼ੇ 'ਚੋਂ ਮਿਟਾ ਦੇਣਗੇ ਇਹ, ਇਹਨਾਂ ਦੇ ਮਨਸੂਬੇ ਬਹੁਤ ਖਤਰਨਾਕ ਆ। ਜੰਮੂ ਕਸ਼ਮੀਰ ਦੇ ਵਿੱਚ ਕੀ ਹੋਇਆ, 370 ਧਾਰਾ ਤੋੜਤੀ, ਲੋਕਾਂ 'ਤੇ ਫੌਜੀ ਲਾ ਕੇ ਉਹਨਾਂ ਨੂੰ ਘਰੇ ਬੰਦੀ ਬਣਾ ਕੇ ਉਹਨਾਂ 'ਤੇ ਐਡਾ ਕੁ ਜ਼ੁਲਮ ਢਾਇਆ ਗਿਆ ਕਿ ਉਹਨਾਂ ਨੂੰ ਚੀਕ ਤੱਕ ਨਿਕਲ ਨਹੀਂ ਦਿੱਤੀ ਗਈ। ਨੈਸ਼ਨਲ ਮੀਡੀਆ ਨਾਲ ਨਹੀਂ ਆਪਣੇ ਕੋਈ, ਆਪਾਂ ਨੂੰ ਵੀ ਪਤਾ ਕਿਉਂਕਿ ਵਕਾਊ ਮੀਡੀਆ ਹੈਗਾ, ਉਹਨਾਂ ਦਾ ਦਬਦਬਾ ਹੀ ਇੰਨਾ ਜ਼ਿਆਦਾ ਸਰਕਾਰ ਦਾ। ਅਤੇ ਇਹ ਬੜੀਆਂ ਵੱਡੀਆਂ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਸ਼ਾਇਦ ਸੋਚਣੀਆਂ ਪੈਣਗੀਆਂ, ਆਪਣੇ ਲਈ, ਆਪਣੇ ਭਵਿੱਖ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ। ਵੀ ਸਾਰੀਆਂ ਸਰਕਾਰਾਂ ਦਾ ਸਾਥ ਛੱਡ ਕੇ ਇੱਕ ਮੰਚ 'ਤੇ ਪਹੁੰਚੋ, ਆਪਦੇ ਹੱਕਾਂ ਲਈ ਲੜੋ। ਸਾਨੂੰ ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਵੀ ਸਾਡੇ ਹੱਕ ਕੀ ਆ, ਅਸੀਂ ਕਿਸ ਰਾਹ 'ਤੇ ਜਾ ਰਹੇ ਹਾਂ, ਅਸੀਂ ਮੰਗਣਾ ਕੀ ਆ। ਜਦੋਂ ਟੇਬਲ ਟਾਕ ਹੁੰਦੀ ਆ, ਫਾਈਨਲੀ ਸਰਕਾਰ ਮੰਨ ਲਓ ਮੰਨ ਵੀ ਜਾਂਦੀ ਹੈ ਗੱਲ ਕਰਨ ਲਈ, ਸਾਡੇ ਕੋਲ ਪਰਫੈਕਟ ਬੰਦੇ ਹੈ ਜਿਹੜੇ ਟੇਬਲ ਟਾਕ ਕਰਨ ਵੀ ਹਾਂ ਅਸੀਂ ਆਹ ਚਾਹੀਦਾ, ਆਹ ਸਾਡੇ ਹੱਕ ਆ। ਕਿਸੇ ਬੰਦੇ ਨੂੰ ਇਹ ਨਹੀਂ ਪਤਾ ਵੀ ਇਹ 'ਚ ਸੋਧ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਰੱਦ ਹੋਣਗੇ। ਇੱਥੋਂ ਤੱਕ ਵੀ ਆਪਾਂ ਨੂੰ ਸਮਝਾਇਆ ਨਹੀਂ ਗਿਆ। ਕੋਈ ਜਥੇਬੰਦੀਆਂ ਹੋਰ ਕਹਿੰਦੀਆਂ ਨੇ, ਵਕੀਲ ਹੋਰ ਕਹਿੰਦੇ ਆ, ਅਜਨਾਲੇ ਵਰਗੇ ਹੋਰ ਕਹਿੰਦੇ ਆ, ਸਭ ਬੰਦਿਆਂ ਦੇ ਅਲੱਗ ਅਲੱਗ ਵਿਊ ਆ ਰਹੇ ਆ। ਉੱਤੇ ਵੀ ਸਾਨੂੰ ਕੋਈ ਗਾਈਡ ਕਰਨ ਵਾਲਾ ਬੰਦਾ ਹੀ ਨਹੀਂ ਰਿਹਾ ਯਾਰ, ਸਾਨੂੰ ਅਲੱਗ ਅਲੱਗ ਰਾਹਾਂ 'ਤੇ ਪਾ ਕੇ ਵੰਡ ਦਿੱਤਾ ਗਿਆ, ਮੋਰਚਾ 'ਚ ਹੀ ਵੰਡ ਦਿੱਤਾ ਗਿਆ ਸਾਨੂੰ। ਇਹ ਸਾਡਾ ਕਾਰਨ ਆ, ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਸੋਚਣਾ ਪਊਗਾ ਅਸੀਂ ਕਰਨਾ ਕੀ ਆ, ਸਾਡੇ ਹੱਕ ਅਸੀਂ ਲੈਣੇ ਕਿਸ ਢੰਗ ਨਾਲ ਆ। ਸਾਡੇ ਪਾਣੀ ਸਾਡੇ ਗਵਾਚ ਗਏ, ਅਸੀਂ ਉਹਨਾਂ ਦੇ ਭੰਡਾਰ ਭਰਤੇ, ਪਰ ਕੀ ਹੋਇਆ, ਆਪਦੀ ਧਰਤੀ ਖੋਖਲੀ ਕਰ ਲਈ, ਸਾਡੇ ਪੱਲੇ ਪਾਣੀ ਨਹੀਂ ਰਿਹਾ ਗਾ। ਸ਼ਾਇਦ ਹੋਰ 10 ਸਾਲਾਂ ਨੂੰ ਸਾਨੂੰ ਪਾਣੀ ਮੁੱਲ ਲੈਣਾ ਪਵੇ ਪੀਣ ਨੂੰ। ਜਿਹੜੇ ਅਸੀਂ ਚੌਲ ਲਈ ਅੱਜ ਹੱਕ ਲਈ ਗੱਲ ਕਰ ਰਹੇ ਹਾਂ, ਉਹ ਇੱਥੇ ਪੈਦਾ ਨਹੀਂ ਹੋਣੇ। ਉਸ ਤੋਂ ਬਾਅਦ ਆਉਂਦੇ ਹਾਂ ਜੀ MSP ਦੀ ਗੱਲ ਕਰਦੇ, ਸਾਨੂੰ MSP ਚਾਹੀਦੀ ਹੈ। MSP ਕਿਸੇ ਕਾਨੂੰਨ ਦੇ ਵਿੱਚ ਹੈ ਹੀ ਨਹੀਂ, ਇਹ ਤਾਂ ਅੱਜ ਵੀ ਚੱਲੀ ਜਾਂਦਾ ਪਰ ਉਹਦਾ ਕੋਈ ਲਾਉ ਅਸਲ 'ਚ ਹੈ ਹੀ ਨਹੀਂ ਜਿੱਥੇ ਉਹ ਲਿਖੀ ਗਈ ਹੋਵੇ ਵੀ ਹਾਂ MSP ਸਾਨੂੰ ਦੇਣਗੇ। ਇਹ ਕੋਸਟ ਪ੍ਰਾਈਜ਼ ਸਿਸਟਮ ਦੇ ਆਧਾਰ 'ਤੇ MSP ਨੂੰ ਲਾਅ ਦੇ ਵਿੱਚ ਲਿਆਂਦਾ ਜਾਵੇ। ਇਹ ਸਾਡੀ ਡਿਮਾਂਡ ਆ ਵੀ FCI ਨੂੰ ਉਹਦੇ ਵਿੱਚ ਐਡ ਕਰਕੇ ਉਹਨੂੰ ਕਾਨੂੰਨ ਦੇ ਵਿੱਚ ਲਿਆ ਕੇ ਉਹ ਇੱਕ ਲਾਅ ਕੀਤਾ ਜਾਵੇ ਵੀ ਜਦੋਂ ਫਸਲ ਬੀਜੀ ਜਾਊਗੀ, ਜਿਵੇਂ ਆਪਾਂ ਹੁਣ ਕਣਕ ਬੀਜਣੀ ਆ, ਉਹਦੀ MSP ਅੱਜ ਤੈਅ ਹੋਊਗੀ ਵੀ ਇਹ ਕਿਸ ਰੇਟ 'ਤੇ ਜਾਊਗੀ, ਘੱਟੋ ਘੱਟ ਸਮਰਥਨ ਮੁੱਲ ਜਿਹੜਾ। ਇੱਦਾਂ ਦੀਆਂ ਸਾਡੀਆਂ ਵਧੀਆ ਡਿਮਾਂਡਸ ਹੋਣੀ ਜਿਹੜੇ ਟੇਬਲ ਟਾਕ ਕਰਨਗੇ ਸਰਕਾਰਾਂ ਨਾਲ ਵੀ ਸਿਰਫ ਆਪਾਂ ਇੱਥੇ ਬੁੱਕ ਕੇ ਅਸੀਂ ਐਂ ਕਰ ਦੇਂਗੇ, ਅਸੀਂ ਮੋਦੀ ਮਾਰ ਦੇਂਗੇ, ਫਲਾਨਾ ਕਰਦੇ, ਆਪਾਂ ਕੁਛ ਨਹੀਂ ਕਰ ਸਕਦੇ। ਅਗਲੇ ਉੱਥੇ ਬੈਠੇ ਆਰਡਰ ਕਰ ਦਿੰਦੇ ਆ, ਹੁਣ ਕੈਪਟਨ ਦੀ ਇੰਨੀ ਹਿੰਮਤ ਨਹੀਂ ਵੀ ਉਹਨੂੰ ਕਹਿ ਦੇ ਵੀ ਤੂੰ ਮਾਲ ਗੱਡੀਆਂ ਭੇਜ, ਸਾਡਾ ਟੈਕਸ ਉਹ ਨਹੀਂ ਮੋੜ ਦੇ, ਸਾਡੀ GST ਜਾ ਕੇ ਜਮ੍ਹਾਂ ਕਰਾਈ ਜਾਂਦੇ, ਸਾਨੂੰ ਪੁੱਠੀ ਨਹੀਂ ਮੋੜੀ ਉਹਨਾਂ ਨੇ। ਇਹ ਕਹਿੰਦੇ ਸਾਡੇ ਕੋਲ ਖਜ਼ਾਨਾ ਹੈ ਨਹੀਂ, ਖਜ਼ਾਨਾ ਖਾਧਾ ਕਿਹਨੇ ਆ, ਕਿਉਂਕਿ ਮੈਂ ਸਵੇਰੇ ਉੱਠਿਆ ਚਾਹ ਪੱਤੀ ਸਭ 'ਤੇ ਟੈਕਸ ਦੇ ਕੇ ਘਰੋਂ ਨਿਕਲਿਆ, ਮੈਂ ਮੋਬਾਈਲ ਦਾ ਰੀਚਾਰਜ ਕਰਿਆ ਟੈਕਸ ਦਿੱਤਾ, ਮੈਂ ਗੱਡੀ 'ਚ ਤੇਲ ਪਵਾਇਆ ਟੈਕਸ ਦਿੱਤਾ, ਫਿਰ ਮੈਂ ਕਿੱਥੇ ਮਾੜਾ, ਟੈਕਸ ਜਾਂਦਾ ਕਿਹਦੇ ਕੋਲ ਆ, ਟੈਕਸ ਹੁਣ ਇਨਕਮ ਸੋਰਸ ਆ ਸਰਕਾਰ ਦਾ। ਲੋਕਡਾਊਨ ਦੇ ਵਿੱਚ ਠੇਕੇ ਖੁੱਲ੍ਹ ਗਏ, ਅੱਗੇ ਸਾਡੀ ਸਰਕਾਰ ਨਹੀਂ ਚੱਲਦੀ, ਦੱਸੋ ਇੱਦੂ ਮਾੜੇ ਦਿਨ ਕੀ ਹੋਣਗੇ ਵੀ ਤੁਸੀਂ ਜਿਮ ਸਕੂਲ ਬੰਦ ਆ, ਤੁਹਾਡੇ ਪਰ ਠੇਕਾ ਮੈਨੂੰ ਤੁਹਾਡਾ ਸਰਦਾ ਨਹੀਂਗਾ। ਸੋ ਇਹ ਗੱਲਾਂ ਨੇ ਜੋ ਸੋਚਣ ਵਾਲੀਆਂ ਨੇ, ਹਰ ਬਰੀਕ ਪਹਿਲੂ ਸੋਚਣਾ ਪਊਗਾ। ਜੇ ਆਪਾਂ ਇੱਕ ਪਹਿਲੂ ਛੱਡ ਦਿੰਦੇ ਆ ਵੀ ਹਾਂ ਯਾਰ ਚੱਲ ਕੋਈ ਨਹੀਂ, ਬਸ ਉੱਥੋਂ ਹੀ ਮਰ ਜਾਂਦੇ ਹਾਂ। ਹਰ ਇੱਕ ਚੀਜ਼ ਤੋਂ ਸੋਚਣਾ ਪਊ, ਹਰ ਇੱਕ ਐਂਗਲ ਤੋਂ ਸੋਚਣਾ ਪਊਗਾ ਵੀ ਕੌਣ ਮਾੜਾ ਕੌਣ ਚੰਗਾ। ਠੀਕ ਆ, ਜੇ ਬਾਦਲ ਕੇ ਮਾੜੇ ਆ ਤਾਂ ਕੈਪਟਨ ਕੇ ਵੀ ਮਾੜੇ ਆ, ਫਿਰ ਆਪਣੇ ਕੋਲ ਕੋਈ ਲੀਡਰ ਹੀ ਹੈ ਨਹੀਂ ਜਿਹਨੂੰ ਆਪਾਂ ਚੁਣ ਕੇ ਘੱਲ ਸਕੀਏ। ਉਹ 3 ਮਹੀਨੇ ਬੰਦਾ ਰੌਲਾ ਪਾਈ ਗਿਆ ਬਹੁਤ ਚੰਗਾ ਬਹੁਤ ਚੰਗਾ, ਐਂਡ ਨੂੰ ਹਰਸਿਮਰਤ ਕਹਿੰਦੀ ਜੀ ਇਹ ਬਹੁਤ ਮਾੜਾ, ਅੱਗੇ ਸਾਨੂੰ ਸਮਝਣ 'ਚ ਗਲਤੀ ਹੋ ਗਈ, ਇਹ ਤਾਂ ਸਾਡੇ ਲਈ ਹੋਰ ਵੀ ਮਾੜੀ ਗੱਲ ਆ। 3 ਵਾਰ MP ਚੁਣੀ ਗਈ, 2 ਵਾਰੀ ਮਿਨਿਸਟਰ ਹੋ ਗਏ ਅਤੇ ਬੰਦੇ ਨੂੰ ਇਹ ਨਹੀਂ ਸਮਝ ਆਇਆ ਵੀ ਇਹ ਚੀਜ਼ ਕੀ ਆ, ਮਾੜੀ ਹੈ ਕਿ ਚੰਗੀ ਆ। ਆਪਣੀ ਪਾਵਰ ਨੇ ਉਹਨੂੰ ਮਾੜਾ ਖਵਾਇਆ, ਜਦੋਂ ਜਾ ਕੇ ਘਰਾਂ ਨੂੰ ਘੇਰਾ ਪਾ ਲਿਆ, ਜਦੋਂ ਬਾਦਲ ਪਿੰਡ 'ਤੇ ਲੋਕ ਚੜ੍ਹ ਕੇ ਜਾ ਵੜੇ, ਘੇਰਾ ਪੈ ਗਿਆ, ਲੋਕ ਸੜਕਾਂ 'ਤੇ ਆ ਗਏ, ਹਾਹਾਕਾਰ ਮੱਚ ਗਈ, ਅਤੇ ਐ ਰਾਤ ਨੂੰ ਸੁਪਨਾ ਆਉਂਦਾ ਸੁਖਬੀਰ ਬਾਬੂ ਨੂੰ ਤੜਕੇ ਕਹਿੰਦੇ ਮਾੜਾ। ਆਪਣੇ 'ਚ ਪਾਵਰ ਤਾਂ ਹੈ, ਪਰਿਵਰਤਨੀ ਨਹੀਂ ਆਉਂਦੀ ਕਿਉਂਕਿ ਆਪਾਂ ਡਿਵਾਈਡ ਆ, ਕੋਈ ਕਿਸੇ ਦਾ ਕਾਣਾ ਕੋਈ ਕਿਸੇ ਦਾ ਕਾਣਾ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਸੋਚਣਾ ਪਊਗਾ, ਇੱਕ ਸਿਰੇ ਤੋਂ ਬਹਿ ਕੇ ਸੋਚਣਾ ਪਊਗਾ, ਉਹਨਾਂ ਲੋਕਾਂ ਨੂੰ ਸਮਝਾਉਣਾ ਪਊਗਾ ਵੀ ਪਾਰਟੀਆਂ ਦਾ ਖਹਿੜਾ ਇੱਕ ਵਾਰ ਛੱਡ ਕੇ ਹਰੇ ਰੰਗ ਦੇ ਥੱਲੇ ਆਓ, ਖੇਤੀਬਾੜੀ ਥੱਲੇ ਆਓ, ਆਪਾਂ ਇਹ ਮੋਰਚਾ ਜਿੱਤ ਲਈਏ, ਉਸ ਤੋਂ ਬਾਅਦ ਤੁਸੀਂ ਦੇਖੋ ਵੀ ਤੁਸੀਂ ਕਿੱਧਰ ਜਾਣਾ।
ਕਾਨ ਸੋਡਾ ਹਰੇਕ ਨੇ ਕੀਤਾ, ਇਹ 'ਚ ਕੋਈ ਸ਼ੱਕ ਨਹੀਂ। ਸਾਨੂੰ ਹਰੇਕ ਨੇ ਲੁੱਟ ਕੇ ਖਾਧਾ, ਅਗਲਿਆਂ ਨੇ ਵੱਡੇ ਵੱਡੇ ਆਪਦੇ ਕਾਰੋਬਾਰ ਦੇ ਅੰਬਾਰ ਖੜ੍ਹੇ ਕਰਤੇ, ਭਾਵੇਂ ਉਹਨਾਂ ਦੇ ਥੱਲੇ ਲੱਗ ਕੇ ਕਰਤੇ, ਉਹਨਾਂ ਨੂੰ ਕੁਛ ਦੇ ਗਏ ਕੁਛ ਦੇ ਗਏ, ਪਰ ਉਹ ਅਗਲੇ ਅੱਜ ਡਿਵੈਲਪ ਆ, ਸਾਈਲੈਂਟ ਸ਼ੇਅਰ ਆ ਇਹਨਾਂ ਦੇ ਵਿੱਚ, ਅੰਡਾਨੀ ਅੰਬਾਨੀਆਂ ਦੇ ਵਿੱਚ। ਅਗਲਿਆਂ ਦੀਆਂ ਪਰਸਨਲ ਰੇਲਵੇ ਲੈਣਾ ਪੈ ਗਈਆਂ ਜਿਹੜੀਆਂ ਸੈਲੋ ਨੂੰ ਕ੍ਰੋਸ ਕਰਦੀਆਂ ਅੰਡਾਨੀਆਂ ਦੀਆਂ, ਕੀ ਕੈਪਟਨ ਨੂੰ ਪਤਾ ਨਹੀਂ ਗਾ ਸੈਲੋ ਬਣਦੇ ਆ, ਉਹਦੇ ਉੱਤੇ 1-20 ਰੁਪਏ ਪੈਸੇ ਦਾ ਨਵੇਂ ਦਾ ਸਟਾਮ ਨਹੀਂ ਲੱਗਦਾ, ਫ੍ਰੀ ਰਜਿਸਟਰੀਆਂ ਹੁੰਦੀਆਂ, ਅਤੇ ਆਪਣੇ ਅੰਤਕਾਲ ਦੀ ਫੀਸ ਵਧਾ ਦਿੱਤੀ ਗਈ ਆ ਸਾਈਲੈਂਟ ਚੁੱਪਰ ਕੇਂਦਰ ਖਾਤੇ, ਕਿਸੇ ਨੂੰ ਪਤਾ ਤੱਕ ਨਹੀਂ ਗਾ, ਕਿਉਂਕਿ ਉਹਨਾਂ ਦੇ ਸ਼ੇਅਰ ਆ ਉਹਨਾਂ ਨੂੰ ਮੁਨਾਫਾ ਦੇਣਗੇ। ਇਹ ਬੀਜੇਪੀ ਸਰਕਾਰ ਆ, ਇੰਡਸਟਰੀਅਲ ਏਰੀਏ ਸਰਕਾਰ ਆ, ਕਾਰਪੋਰੇਟ ਘਰਾਣੇ ਦੀ ਸਰਕਾਰ ਆ, ਉਹਨਾਂ ਦੇ ਕਰਜ਼ੇ ਤੱਕ ਮਾਫ ਕਰਤੇ, ਆਪਣੀ ਕੋਈ ਸੁਣਵਾਈ ਨਹੀਂ। ਸੋ ਫਿਰ ਵੀ ਲੋੜ ਆ ਵੀ ਇੱਕ ਥਾਂ ਦੇ ਇਕੱਠੇ ਹੋਵੋ, ਸਰਕਾਰਾਂ ਕੋਈ ਵੱਡੀ ਗੱਲ ਨਹੀਂ ਹੁੰਦੀਆਂ, ਵੱਡੇ ਵੱਡੇ ਮਹਿਲ ਹਿਲਾ ਦਿੰਦੇ ਆ ਲੋਕ, ਬਥੇਰਿਆਂ ਨਾਲ ਦੁਬਲਾ ਹੋਈ ਦੀ ਆ। ਸੋ ਸਾਰੀਆਂ ਨੇ ਇਕੱਠੇ ਹੋ, ਇੱਕ ਮੰਚ 'ਤੇ ਇਕੱਠੇ ਹੋ, ਤਾਂ ਜੋ ਆਪਣੇ ਹੱਕ ਆਪਾਂ ਰਲ ਕੇ ਮੰਗ ਸਕੀਏ। ਮੋਟਿਵ ਸਭ ਦਾ ਇੱਕ ਹੀ ਆ, ਸਿੱਖ ਮਿਸਲਾਂ ਲੜਦੀਆਂ ਰਹੀਆਂ ਨੇ, ਮੋਟਿਵ ਇੱਕ ਹੁੰਦਾ ਸੀ, ਅਲੱਗ ਅਲੱਗ ਹੁੰਦੇ ਸੀ, ਲੇਟ ਹੋ ਗਏ ਜਾਂਦੇ ਆਪਾਂ ਆਪਦੇ ਹੱਕ ਲੈਣ ਦੇ ਵਿੱਚ। ਬਥੇਰੇ ਲੋਕ ਥੱਕ ਹਾਰ ਕੇ ਘੜੇ ਪੈ ਜਾਂਦੇ ਆ, ਬਥੇਰੀਆਂ ਅਫਵਾਹਾਂ ਉੱਡ ਜਾਂਦੀਆਂ, ਫਲਾਨਾ ਵੇਖ ਗਿਆ, ਉਹ ਵੇਖ ਗਿਆ, ਉਹ ਵੇਖ ਗਿਆ। ਜੇ ਅਸੀਂ ਖੁਦ ਮੁਖਤਿਆਰੀ ਲੈਣੀ ਆ ਤਾਂ ਸਾਨੂੰ ਕੋਈ ਇਹੋ ਜਿਹੇ ਲੀਡਰ ਕੱਢ ਕੇ ਦੇਣੇ ਪੈਣਗੇ। ਰਾਜਦੀਪ ਸਿੱਧੂ ਜੀ ਗੱਲ ਕਰ ਰਹੇ ਜੀ, ਇੱਥੇ ਉਹਨੇ ਬੜੇ ਬੰਦਿਆਂ ਦਾ ਨਾਮ ਲਿਆ, ਗਾਂਧੀ ਜੀ ਹੋਰੀ ਬੈਂਸ ਸਾਹਿਬ ਦਾ ਕਹਿੰਦੇ ਸੀਗੇ, ਪਰ ਕੀ ਗਰੰਟੀ ਕਰ ਦੇਣਗੇ ਵੀ ਜੇ ਅਸੀਂ ਉਹਨਾਂ ਨੂੰ ਚੁਣ ਕੇ ਘੱਲ ਤਾਂ ਉਹ ਸਾਡੀ ਹੀ ਪੱਖ ਦੀ ਗੱਲ ਕਰਨਗੇ, ਕਿਉਂਕਿ ਚੁਣ ਕੇ ਤਾਂ ਅੱਗੇ ਪਿੰਡਾਂ 'ਚ ਗਈਆਂ ਪਾਰਟੀਆਂ ਜਿਹੜੀਆਂ ਉਹ ਸਾਡੇ ਹੱਕ ਦੀ ਗੱਲ ਕਰ ਦੇਣਗੇ, ਸਾਡਾ ਘਾਣ ਕਰ ਦੀਆਂ। ਕੋਈ ਗਰੰਟੀ ਲਵੇ ਜਾਂ ਅਸੀਂ ਇਹਨਾਂ ਨੂੰ ਕੋਈ ਜਵਾਬਦੇਹੀ ਹੋਵੇ, ਕੋਈ ਕੈਪਟਨ ਜਵਾਬ ਨਹੀਂ ਦਿੰਦਾ ਅੱਜ ਪੰਜਾਬ 'ਚ ਕੀ ਹੋ ਰਿਹਾ, ਸਭ ਨੇ ਆਪਦਾ ਮੁਨਾਫਾ ਕੱਟਿਆ ਆਪਦੇ ਦੇ ਘਰੇ ਗਏ। ਸੋ ਵੀਰੋ, ਜਿਹੜੇ ਲੀਡਰ ਚੁਣਦੇ ਆ ਉੱਥੇ ਗਲਤੀਆਂ ਨਾ ਕਰਿਆ ਕਰੋ, ਚਾਪਲੂਸੀ ਛੱਡੋ, ਆਪਦੇ ਹੱਕ ਲਈ ਖੜ੍ਹੇ ਹੋ, ਜੇ ਨਾ ਖੜ੍ਹੇ ਹੋਏ ਤਾਂ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਦਿਹਾੜੀ ਜਾਇਆ ਕਰਾਂਗੇ, 8 ਘੰਟੇ ਦੀ ਸ਼ਿਫਟ ਹੋਇਆ ਕਰੂਗੀ, ਟਰਨ ਆ ਤਾਂ ਜਾਇਆ ਕਰੋ, ਆਇਆ ਕਰੋ, ਕੋਈ ਟੈਨਸ਼ਨ ਨਹੀਂ, ਮੀਂਹ ਆਵੇ ਗੜੇ ਆਵੇ, ਤਨਖਾਹ ਪਾਉਣ ਨਾ ਪਾਉਣ ਉਹਨਾਂ ਦੀ ਮਰਜ਼ੀ ਆ, ਕਿਉਂਕਿ ਜੇ ਸਾਰਾ ਤੁਸੀਂ ਪੜ੍ਹ ਲਓ ਉਹਨਾਂ ਅੰਦਰੋਂ ਕੰਬ ਜਾਂਦਾ ਬੰਦਾ ਵੀ ਇਹਦੇ ਵਿੱਚ ਲਿਖਿਆ ਕੀ ਕੁਛ ਆ, ਆਰਡੀਨੈਂਸ ਦੇ ਵਿਰੋਧ ਤੁਸੀਂ ਇੱਕ ਅਪੀਲ ਤੱਕ ਨਹੀਂ ਕਰ ਸਕਦੇ ਗੇ। ਇੱਕ ਪਾਸੇ ਰਿੱਟ ਪਾ ਰਹੇ ਹਾਂ ਆਪਾਂ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ, ਇੱਕ ਪਾਰਟੀ ਨੇ ਰਿੱਟ ਪਾਤੀ, ਦੂਜੀ ਕਹਿੰਦੀ ਸਾਨੂੰ ਸੁਪਰੀਮ ਕੋਰਟ 'ਤੇ ਭਰੋਸਾ ਨਹੀਂ, ਆਪਾਂ ਲੜਾਈ ਲੜ ਰਹੇ ਹਾਂ ਵੀ ਆਰਡੀਨੇਸ਼ਨ ਦੇ ਵਿੱਚ ਸਾਨੂੰ ਜੋ ਲਾ ਦਿੱਤਾ ਗਿਆ ਸਾਨੂੰ ਘੱਟੋ ਘੱਟ ਇਹ ਤਾਂ ਮਨਜ਼ੂਰੀ ਦਿਓ ਵੀ ਅਸੀਂ ਸੁਪਰੀਮ ਕੋਰਟ 'ਚ ਵੀ ਲੜ ਸਕੀਏ, ਜੇ ਕੱਲ੍ਹ ਨੂੰ ਆਰਡੀਨੇਸ਼ਨ ਪਾਸ ਹੋਣ ਤੋਂ ਬਾਅਦ ਵੀ ਸਾਡੇ 'ਤੇ ਲਾਗੂ ਹੋਣ ਤੋਂ ਬਾਅਦ ਜੇ ਕੋਈ ਨਹੀਂ ਗੱਲ ਹੁੰਦੀ ਆ। ਇੱਕ ਬੰਦਾ ਕਹਿ ਰਿਹਾ ਸਾਨੂੰ ਸੁਪਰੀਮ ਕੋਰਟ 'ਤੇ ਭਰੋਸਾ ਨਹੀਂ, ਇੱਕ ਪਾਸ ਆਪਾਂ ਲੜਾਈ ਵੀ ਸੁਪਰੀਮ ਕੋਰਟ ਦੇ ਵਿੱਚ ਆਪਦੀਆਂ ਦਲੀਲਾਂ ਕਰਨ ਦੀ ਕਰ ਲੜ ਰਹੇ ਹਾਂ। ਸੋ ਬੜੀਆਂ ਗੱਲਾਂ ਨੇ ਜੋ ਸੋਚਣੀਆਂ ਪੈਣੀਆਂ, ਸਾਡੇ ਕੀ ਹੱਕ ਆ, ਸਭ ਨੂੰ ਇਕੱਠੇ ਕਰੋ, ਇੱਕ ਮੰਚ 'ਤੇ ਇਕੱਠੇ ਹੋ, ਜੋ ਆਂਢ ਗੁਆਂਢ ਆਪਣੇ ਰਹਿੰਦੇ ਆ ਨਹੀਂ ਸਮਝਦੇ ਉਹਨਾਂ ਨੂੰ ਸਮਝਾਓ ਵੀ ਇਹ ਖਤਰਨਾਕ ਚੀਜ਼ਾਂ ਨੇ। ਸੋ ਇੰਨਾ ਕਹਿੰਦਾ ਖਿਮਾ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।